ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਤੁਹਾਡੀ ਆਪਣੀ Sonia West. Welcome to Sanjhi Galbaat. Today in the studio we have Harman Bhangu, MLA for Langley-Abbotsford. Please welcome Harman. ਸਤਿ ਸ਼੍ਰੀ ਅਕਾਲ ਜੀ. Thanks for having me, Sonia. Harman, ਮੈਂ ਖੁਸ਼ ਹਾਂ ਤੁਹਾਡੇ ਨਾਲ ਅੱਜ ਗੱਲ ਕਰਕੇ ਤੁਸੀਂ ਆਪਣੇ ਦਿਲੋਂ ਗੱਲ ਕਰਦੇ. You speak from the heart. Whenever we get to see you speak in public, it's always very authentic. In the political world sometimes, not always that way. So we're excited to talk to you today. So many issues. ਪਹਿਲੀ ਗੱਲ ਤਾਂ breaking news ਹੈਗੀ about Dallas Brody, MLA for Vancouver Quilchena. ਉਹਨਾਂ ਬਾਰੇ ਥੋੜਾ ਜਿਹਾ ਦੱਸੋ. Residential schools ਦਾ ਰੌਲਾ ਪਿਆ ਸੀਗਾ. It was a difficult matter to talk about. So Dallas Brody ਬਾਰੇ ਦੱਸੋ. Yeah, it's a difficult matter. Saadi vi house leader hagi Indigenous Leah Orbas, right? Really nice. I get along great with her. Really nice girl. Right. And you know, Saadi vi community the bich sare ane community the bich hardship hunni aaya. Yes. ਹੁਣ ਤੁਸੀਂ ਦੇਖੋ ਹੁਣ ਜਿਹੜੇ ਡੈਲਸ ਜਿਹਨੇ ਜਿਹੜੇ ਕਮੈਂਟ ਕੀਤੇ ਸੀ I don't agree with it ਜਿੱਦਾਂ ਉਹਨੇ ਕੰਟੈਕਸਟ ਦੇ ਵਿੱਚ ਪਾਈ ਸੀ ਇਸ ਕਰਕੇ ਦੇਖੋ ਤੁਸੀਂ 2002 ਦੇ ਵਿੱਚ ਇੱਕ ਕਨਵਿਕਟਡ ਵੀ ਸੀ ਉੱਥੇ ਪ੍ਰੀਸਟ for sexual abuse ਨਿਆਣਿਆਂ ਨਾਲ ਤੁਸੀਂ ਦੇਖੋ ਸਾਡੇ ਨਿਆਣਿਆਂ ਨਾਲ ਏਦਾਂ ਕੋਈ ਹੁੰਦਾ ਤਾਂ ਅਸੀਂ ਤਾਂ ਚਾਹੁੰਗੇ ਜਸਟਿਸ ਸੋ ਜਿਹੜੀ ਅਸੀਂ ਗੱਲ ਕਰ ਰਹੇ ਪਏ ਜਿਹੜੀਆਂ ਲਾਸ਼ਾਂ ਲੱਭੀਆਂ ਸੀ ਕੈਮਲੂਪਸ ਏਰੀਆ ਦੇ ਵਿੱਚ ਰੈਜ਼ੀਡੈਂਸ਼ੀਅਲ ਸਕੂਲਸ ਦੇ ਥੱਲੇ ਦੱਬੀਆਂ ਕਈ ਛੋਟੇ ਸ਼ਹਿਰਾਂ ਦੇ ਵਿੱਚ ਲੱਭੀਆਂ ਉਹਨਾਂ ਦੀਆਂ ਲਾਸ਼ਾਂ ਉਹਨਾਂ ਦੀ ਜਿਹੜੀਆਂ ਹੱਡੀਆਂ ਪਿੰਜਰੇ ਕਹਿੰਦੇ ਹੁੰਦੇ ਆ ਉਹ ਲੱਭੀਆਂ ਤਾਂ ਡੈਲਸ ਬਰੋਡੀ ਨੇ ਕਮੈਂਟਸ ਬਣਾਏ ਸੀਗੇ ਉਹਨੇ ਬਣਾਏ ਸੀ ਜਿੱਦਾਂ ਹੁਣ ਜਿੱਦਾਂ ਫੈਕਚੁਅਲ ਵੀ ਹੁਣ ਕਹਿਣਾ ਪੈਂਦਾ ਰਾਈਟ ਸੋ ਓਕੇ ਅਸੀਂ ਮੰਨਦੇ ਆ ਰਾਈਟ ਨਾ ਉਹਨਾਂ ਨੇ ਡਿਗ ਨਹੀਂ ਕੀਤੇ ਐਕਚੁਅਲ ਫੈਕਚੁਅਲੀ ਫਾਈਨ ਨਹੀਂ ਕੀਤੇ ਪਰ ਚੀਜ਼ਾਂ ਤੁਸੀਂ ਇੱਦਾਂ ਨਹੀਂ ਕਹਿ ਸਕਦੇ ਜਿੱਦਾਂ ਹੁਣ ਪੋਡਕਾਸਟ 'ਤੇ ਜਾ ਕੇ ਹਾ ਉਹਨਾਂ ਦਾ ਟਰੂਥ ਇਹਦਾ ਟਰੂਥ ਇਸ ਕਰਕੇ ਜਿਹੜੇ ਉਹ ਹੈਗੇ ਸੀ ਸੈਕਸ਼ੂਅਲ ਅਬਿਊਸ ਦੇ ਸਰਵਾਈਵਰ ਉਹ ਤਾਂ ਗੱਲ ਸਹੀ ਆ ਕਨਵਿਕਟਡ ਆ ਪ੍ਰੂਵਨ ਇਨ ਕੋਰਟਸ ਹੁਣ ਜਿਹੜੀ ਬੋਡੀ ਦਾ ਓਕੇ ਮੇਬੀ ਨਹੀਂ ਆ ਪ੍ਰੂਵਨ ਪਰ ਉਹਦਾ ਨਹੀਂ ਤੁਸੀਂ ਓਵਰਲੁੱਕ ਕਰ ਸਕਦੇ ਜਿਹੜਾ ਡੈਮੇਜਿੰਗ ਨੁਕਸਾਨ ਸੀ ਜਿਹੜੇ ਨਿਆਣਿਆਂ 'ਤੇ ਫੈਮਲੀਆਂ 'ਤੇ ਤੁਸੀਂ ਦੇਖੋ ਕਿੰਨਾ ਉਹਨਾਂ ਲਈ ਮੁਸ਼ਕਲ ਹੋਊਗਾ ਇੱਦਾਂ ਦੀਆਂ ਗੱਲਾਂ ਸੁਣ ਕੇ right so ਤੁਸੀਂ ਦੇਖੋ ਇਹ ਬਿਗ ਸਟੋਰੀ ਆ ਇਟਸ ਨਾਟ ਅ ਸਮਾਲ ਸਟੋਰੀ and the position John ਨੇ ਹੁਣ ਜਿਹੜੀ ਲਈ ਆ you know his fan was kind of forced ਜੌਨ ਰਸਟੈਡ ਨੇ ਸਹੀ ਡਿਸੀਜਨ ਆਈ ਗੈਸ ਲਿਆ ਹੋਗਾ ਕਰਕੇ ਸਾਨੂੰ ਕਿੰਨਾ ਦੁੱਖ ਲੱਗੇ ਜਿੱਦਾਂ ਤੁਸੀਂ ਕਿਹਾ ਆ ਆਮ ਬੰਦਿਆਂ ਨੂੰ ਬਹੁਤ ਦੁੱਖ ਲੱਗਦਾ ਰਾਈਟ ਈਵਨ ਮੇਰੀ ਮੰਮੀ ਵੀ ਕਹਿੰਦੀ ਸੀ you know this isn't you know ਬੱਚੇ ਵੀ ਕਹਿੰਦੇ ਆ ਹੁਣ you know it's ਅਸੀਂ path forward ਕਿੱਦਾਂ ਆ ਹੁਣ ਮੈਂ ਉਹ ਸੋਚਦਾ ਹੁਣ society ਦੇ ਵਿੱਚ ਸਾਰੇ ਕਹਿੰਦੇ ਆ ਇੱਕ ਸੇਇੰਗ ਹੁੰਦਾ ਸੀ ਇਹ ਦੁਨੀਆ ਤੁਸੀਂ ਵਧੀਆ ਲੈ ਕੇ ਰੱਖੋ for the next generation ਇਹ ਅਸੀਂ ਹੁਣ ਭੁੱਲ ਗਏ ਆ we need to go back to the original Sonia we need to make it a better life for others to successfully you know continue and we can deal with these issues but doing it the way it was done I don't agree with it and I'll support John's decision no it's a good decision ਕਰਕੇ ਮੈਨੂੰ ਪਤਾ ਪਈ ਕਈਆਂ ਨੇ allegations against John of being racist but if he's doing this kind of thing and standing up for the indigenous people it's the right decision party ਤੋਂ ਪਹਿਲਾਂ ਜਦੋਂ ਹੈਗਾ ਸੀ ਮੈਂ 2022 ਦੇ ਵਿੱਚ John ਨੇ ਮੈਨੂੰ endorse ਕੀਤਾ ਸੀ ਮੈਂ ਪਹਿਲਾਂ ਇਹ ਪਾਰਟੀ ਸਟਾਰਟ ਕੀਤੀ ਸੀ ਆਪਣੇ ਫਰੈਂਡਾਂ ਨਾਲ ਕੋਈ ਬੰਦਾ ਨਹੀਂ ਇਹ racist ਪਾਰਟੀ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਕਹਿਤੀ ਹੁਣ John ਵੀ ਹੈਗਾ ਆ ਇਹਨੇ ਦੇਖੋ ਕਿੰਨਾ ਟਾਈਮ ਸਰੀਰ ਦੇ ਵਿੱਚ ਸਪੈਂਡ ਕੀਤਾ ਇਲੈਕਸ਼ਨ ਟਾਈਮ ਹੋਰ ਕੋਈ ਜਿਹੜੇ ਲੀਡਰ ਹੁੰਦੇ ਆਏ ਸੀ ਕਦੀ ਇੱਦਾਂ ਗੁਰਦੁਆਰੇ ਤੇ ਜਦੋਂ ਵੀ ਕਿਹਾ ਕਦੋਂ ਵੀ ਰੇਡੀਓ ਦੀ ਇੰਟਰਵਿਊ ਜੌਨ ਆਉਂਦਾ ਸੀ ਦੈਟਸ ਰਾਈਟ ਨਾਲੇ ਸਾਡੇ ਵੀ ਸਟੇਸ਼ਨ ਤੇ ਆਇਆ ਵੀ ਆਰ ਪੰਜਾਬੀ ਸਟੇਸ਼ਨ ਤੇ ਸਾਡੇ ਵੀ ਸਟੇਸ਼ਨ ਤੇ ਕਈ ਵਾਰੀ ਆਏ ਆ ਤਾਂ ਮੈਂ ਉਹਨਾਂ ਦੀ ਇੰਟਰਵਿਊ ਵੀ ਕੀਤੀ ਹੈ he's always been very polite ਜੌਨ ਕੋ ਬਹੁਤ ਹੀ ਰਿਸਪੈਕਟ ਹੈ ਐਸਾ ਕਿ ਜੋ ਪਹਿਲਾ ਜੌਨ ਪਾਰਟੀ ਤੇ ਜੁਆਇਨ ਹੋਇਆ ਸੀ ਕਹਿੰਦੇ ਹਰਮਨ ਰੇਡੀਓ ਤੇ ਜਾਈਏ ਕਿਤੇ ਮੈਂ ਕਿਹਾ ਸੀ ਇੱਥੇ ਆ ਜਨੇ ਸਰੀ ਦੇ ਵਿੱਚ ਦੇਖਿਓ ਸਾਰਿਆਂ ਨੇ ਤੈਨੂੰ ਓਪਰਚੁਨਿਟੀ ਦੋਗੇ ਫਿਰ ਦਿੱਤੀ ਸਾਰਿਆਂ ਨੇ ਓਪਰਚੁਨਿਟੀ ਫਿਰ ਸਾਡੀ ਰਿਲੇਸ਼ਨਸ਼ਿਪ ਬਣੀ ਇਸ ਕਰਕੇ ਬੰਦਿਆਂ ਨੇ ਸਾਥ ਦਿੱਤੀ ਸਾਡੀ ਪਾਰਟੀ ਨਾਲ ਤੁਸੀਂ ਦੇਖੋ ਮਨਦੀਪ ਧਾਲੀਵਾਲ ਸਾਰੇ ਕਹਿੰਦੇ ਸੀ ਜਿੱਤ ਨਹੀਂ ਸਕਦਾ ਉਹ ਰਾਈਡਿੰਗ ਦੇ ਵਿੱਚ ਦੇਖੋ ਕਿੱਦਾਂ ਜਿੱਤਿਆ ਨਾ ਸਮਾਲ ਮਾਰਜਨ ਤੋਂ ਨਾ ਮਿਹਨਤ ਵੀ ਬਹੁਤ ਕੀਤੀ ਉਹਨੇ That's right. ਮੇਰੇ ਖਿਆਲ John ਹੈਗਾ very straightforward, straight shooter. So ਮੈਂ ਤੁਹਾਡੇ ਨਾਲ ਗੱਲ ਕਰਦੀ ਸੀ ਆਫ ਕੈਮਰਾ ਵੀ ਅਸੀਂ ਗੱਲ ਕਰਦੇ ਸੀ ਕਿ ਤੁਸੀਂ ਦਿਲੋਂ ਗੱਲ ਕਰਦੇ ਆ I really respect that ਕਰਕੇ ਇੱਕ ਹੁੰਦਾ ਆਪਣਾ ਪੋਲੀਟੀਕਲ ਪਲੇਟਫਾਰਮ ਇੱਕ ਹੁੰਦਾ ਜਦੋਂ ਤੁਸੀਂ ਆਪਣੀ ਲਾਈਫ ਦੀ ਐਕਸਪੀਰੀਅੰਸ ਤੁਸੀਂ ਸ਼ੇਅਰ ਕਰਦੇ to make that point your political platform, the conservative platform, is all around mental health and improving it and changing a little bit from the current ways things are being done. ਤੁਸੀਂ ਆਪਣੀ story share ਕੀਤੀ ਸੀ ਅਸੀਂ ਇੱਕ ਵਾਰੀ ਅਸੀਂ public ਦੇ ਵਿੱਚ ਸੀਗੇ you spoke from the heart. I really like that story. Could you share it today? No, and you know ਜਿੱਦਾਂ ਸਾਡੀ community ਦੇ ਵਿੱਚ ਅਸੀਂ ਸ਼ਰਮਾਉਂਦੇ ਆ ਇਹ ਚੀਜ਼ਾਂ ਤੋਂ ਪਰ ਜਿੱਦਾਂ ਮੈਂ ਵੀ ਹੁਣ ਫੁੱਟਬਾਲ ਖੇਡਦਾ ਸੀ ਮੈਂ ਵੀ addiction you know with pain killers you know ਤੁਹਾਨੂੰ ਡਾਕਟਰ ਦਿੰਦੇ ਤੁਸੀਂ ਸੋਚਦੇ ਆ ਇਹ ਜਿੱਦਾਂ ਤੁਹਾਡਾ ਨੁਕਸਾਨ ਜਿੱਦਾਂ ਦੁੱਖ it'll take it away you'll be able to get out and play and perform ਮੇਰੀ mentality ਜੋ ਮੈਂ young ਸੀ get back on the football field
I want to play football. It was my passion. So I'm going to do whatever it takes. I was young, I was immature, I was dumb. And then, it took it worse. Then, family, these sportsy, talked to my dad about it, talked to my family about it, got help, got better. And ਜਿੱਦਾਂ ਹੁਣ ਮੈਂ ਦੇਖਦਾ ਬਹੁਤ ਨਿਆਣੇ ਸ਼ਰਮਾਉਂਦੇ ਇਹ ਚੀਜ਼ਾਂ ਤੋਂ ਪਰ ਸਾਨੂੰ ਇਹ ਚਾਹੀਦੀ ਆ ਸਾਡੇ ਸਮਾਜ ਦੇ ਵਿੱਚ ਗੱਲ ਨਹੀਂ ਕਰਨਾ ਚਾਹੁੰਦੇ ਹੈਗੇ ਡਰੱਗਸ ਬਾਰੇ ਪੇ ਐਡਿਕਸ਼ਨ ਹੁੰਦੀ ਆ ਕਰਕੇ ਦੇਖਣ ਨੂੰ ਤੁਸੀਂ ਆਬਵੀਅਸਲੀ ਤੁਸੀਂ ਸਕਸੈਸਫੁਲ ਕਿੰਨੇ ਆ ਕੋਈ ਸੋਚ ਨਹੀਂ ਸਕਦਾ ਕਿ ਤੁਸੀਂ ਕਦੇ ਵੀ ਪੇਨ ਕਿਲਰਸ ਨੂੰ ਐਡਿਕਟਡ ਹੋ ਸਕਦੇ No, ਬਹੁਤ ਬੰਦੇ they're like, oh really? ਪਰ ਮੈਂ ਕਹਿੰਦਾ yeah ਪਰ ਚੀਜ਼ ਜਿੱਦਾਂ ਹੁਣ ਤੁਸੀਂ ਦੇਖੋ ਜਿਹੜਾ ਸੇਫ ਸਪਲਾਈ ਆ ਮੈਂ always ਸੋਚਦਾ ਮੈਨੂੰ ਕਿਸ ਨੇ ਕਿਹਾ ਇਹ ਲੈ ਹਰਮਨ ਸੇਫ ਸਪਲਾਈ ਤੇ ਲੈ ਠੀਕ ਆ ਤੇਰੀ ਸਾਰਾ ਕੁਛ ਆ I would never be here today. I would never be able to share a story to others. I've shared my story to others and tried to help others and been like, hey, look, I've been through it. You can get through this too. Anyone can. Don't get caught in the victim mentality of saying this is the best life you can have. You can do better. You can always do better. Harman, safe supply that ਤੁਸੀਂ ਜ਼ਿਕਰ ਕੀਤਾ ਉਹ safe supply ਹੁੰਦੀ ਕੀ ਆ ਹੁਣ safe supply ਉਹਨਾਂ ਨੇ ਕਿਹਾ ਸੀ ਜਿੱਦਾਂ ਇਹ ਹੈਗੀ less toxic ਜਿਹੜੇ ਹੈਗੇ ਆ fentanyl heroin ਤੋਂ ਪਰ ਚੀਜ਼ ਉਹਨਾਂ ਨੂੰ ਅੰਡਰਸਟੈਂਡਿੰਗ ਨਹੀਂ ਆ ਇਹਨਾਂ ਦੀ ਹਾਫ ਲਾਈਫ ਹੁੰਦੀ ਹੈ ਜਿਹੜੇ ਹੁੰਦੇ ਸਾਰੇ ਡਰੱਗ either if it's oxys or Percocet ਜਿਹੜਾ safe supply Dilaudid ਜਿਹੜੇ dilly ਆ ਇਹਨਾਂ ਦੀ ਹਾਫ ਲਾਈਫ ਹੈ ਜਦੋਂ ਤੁਹਾਡੀ ਬਾਡੀ ਤੁਸੀਂ ਕੰਟੀਨਿਊਸਲੀ ਲਈ ਜਾਂਦੇ ਤੁਹਾਡੀ ਬਾਡੀ ਕ੍ਰੇਵ ਕਰਦੀ ਆ ਤੁਹਾਡੀ ਬਾਡੀ ਸਿਕਨੈਸ ਦੇ ਵਿੱਚ ਪੈ ਜਾਂਦੀ ਆ ਸੋ ਹੁਣ ਕੀ ਹੁੰਦਾ ਜਿਹੜੇ ਐਡਿਕਸ਼ਨ ਹੈਗੇ ਆ ਐਡਿਕਟ ਉਹ ਜਾ ਕੇ ਸੇਫ ਸਪਲਾਈ ਲੈ ਲੈਂਦੇ ਆ ਫਿਰ ਉਹਨਾਂ ਨੇ ਆਪਣੇ ਲਈ 10 ਗੋਲੀਆਂ ਰਹਿ ਲੈਣੀਆਂ ਜਿਹੜੀ 30 ਹੈਗੀਆਂ ਸੀ ਪਹਿਲਾਂ ਉਹਨਾਂ ਨੇ ਵੇਚ ਕੇ ਜਿਹੜਾ ਨਸ਼ਾ ਉਹ ਚਾਹੁੰਦੇ ਆ ਫਿਰ ਉਹ ਬੰਦੇ ਨੇ ਕਦੀ ਵਿਥਡਰਾਲ ਦੇ ਵਿੱਚ ਨਹੀਂ ਜਾਣਾ ਫਿਰ ਉਹ ਕੋਈ ਰੀਜ਼ਨ ਕੀ ਆ ਛੱਡਣ ਦਾ ਇਹ ਆ ਫਿਰ ਹੁਣ ਜਿਹੜੇ ਹੈਗੀ ਆ ਸੀ ਉਹ ਡਰੱਗ ਸੇਫ ਸਪਲਾਈ ਉਹ ਲੈ ਕੇ ਹੁਣ ਜਵਾਕਾਂ ਨੂੰ ਜਾ ਕੇ ਜਿਹੜੇ ਡੀਲਰ ਕਹਿੰਦੇ ਇਹ ਤਾਂ ਸੇਫ ਸਪਲਾਈ ਆ ਗਵਰਨਮੈਂਟ ਤੋਂ ਮਿਲਦੀ ਆ ਇਹ ਲਓ ਖਾ ਲਓ $5 ਦੀਆਂ ਆ ਬਹੁਤ ਸਸਤੀਆਂ ਤਾਂ ਐਲਕੋਹਲ ਤੋਂ ਵੀ ਘੱਟ ਆ ਭੰਗ ਤੋਂ ਵੀ ਘੱਟ ਆ ਤੁਸੀਂ ਇਹ ਲੈ ਲਓ ਫਿਰ ਹੁਣ ਬਹੁਤ ਨਿਆਣੇ experiment karke ਉਹਦੇ addicted ਹੋ ਕੇ then they graduate to the stronger Harman ਜਿਹੜੇ ਸਾਡੇ ਨਿਆਣੇ ਇੰਡੀਆ ਤੋਂ ਇੱਥੇ ਆਉਂਦੇ ਆ ਜਿਹੜੀ ਸਾਡੀ ਮੈਂਟੈਲਿਟੀ ਆਪਣੇ ਲੋਕਾਂ ਦੀ ਹੁੰਦੀ ਆ ਉਹ ਹੁੰਦੀ ਪਈ ਗੋਲੀਆਂ ਕੋਈ ਨਹੀਂ ਜੇ ਡਾਕਟਰ ਨੇ ਦਿੱਤੀ ਫਿਰ ਸੇਫ ਹੋ ਗਈ ਜੇ ਗਵਰਨਮੈਂਟ ਨੇ ਤੁਹਾਨੂੰ ਦਿੱਤੀ ਫਿਰ ਸਹੀ ਹੋ ਗਈ ਮੈਂ ਫਰਸਟ ਜਿੱਦਾਂ ਮੈਂ ਹੁਣ ਕੰਸਟਰਕਸ਼ਨ ਟਰੱਕਿੰਗ ਦੀ ਇੰਡਸਟਰੀ ਤੋਂ ਆਇਆ ਹਾਂ ਮੈਂ ਉੱਥੇ ਫਰਸਟ ਹੈਂਡ ਦੇਖਿਆ ਸੀ ਬਹੁਤ ਬੰਦੇ they get stuck in it ਉਹਨਾਂ ਦਾ ਦੁੱਖ ਹੁੰਦਾ ਡਾਕਟਰ ਦੇ ਦਿੰਦਾ ਇੱਕ ਦਵਾਈ ਫਿਰ ਇੱਕ ਦੂਜਾ ਮੁੰਡਾ ਕਹਿੰਦਾ ਇਹ ਮੈਂ ਆਪਣੇ ਦੋਸਤ ਤੋਂ ਇਹ ਦਵਾਈ ਲਈ ਆ ਇਹ ਲੈ ਲਾ ਟਰਾਈ ਕਰ ਲਾ ਫਿਰ ਉੱਦਾਂ ਦੀਆਂ ਚੀਜ਼ਾਂ ਬਣ ਜਾਂਦੀਆਂ then it spirals out of control ਹੁਣ ਜਿੱਦਾਂ ਹੁਣ ਚੀਜ਼ ਵੀ ਹੁਣ ਜਿਹੜੇ ਨਵੇਂ ਆਉਂਦੇ ਆ ਹੁਣ ਇਮੀਗ੍ਰੇਸ਼ਨ ਦਾ ਤੁਸੀਂ ਦੇਖੋ ਜੋ ਮੇਰੇ ਮੰਮੀ ਡੈਡੀ ਦੀ ਆਏ ਸੀ ਸੇਮ ਓਪਰਚੁਨਿਟੀ ਥੋੜ੍ਹਾ ਆ No, ਕਿੰਨੇ ਸਾਲ ਦੇ ਵਿੱਚ ਆਏ ਸੀ like 70s 80s ਦੇ ਵਿੱਚ 80s ਜਦੋਂ ਮੈਂ born ਸੀ ਰਾਈਟ ਸੋ ਹੁਣ ਜਦੋਂ 80s ਦੇ ਵਿੱਚ ਆਏ ਹੁਣ ਤੁਸੀਂ ਦੇਖੋ ਹੁਣ ਜਿਹੜੇ ਨਵੇਂ ਆਉਂਦੇ ਮੈਂ ਸੋਚਦਾ ਜਿੱਦਾਂ ਮੇਰੀ ਮੰਮੀ ਡੈਡੀ ਹੋਣ ਇੱਥੇ ਨਵੇਂ ਰਾਈਟ ਨਾਲੇ ਫਿਰ ਮੈਂ ਦੇਖਦਾ ਇਹਨਾਂ ਦੀ ਲਾਈਫ ਕਿੱਦਾਂ ਆ ਹੁਣ ਜਿਹੜੀ ਜੌਬਾਂ ਆ ਵੈਰੀ ਟਫ ਆ ਆਲਮੋਸਟ ਮਾਡਰਨ ਡੇ ਸਲੇਵਰੀ ਹੁਣ LMI ਪ੍ਰੋਗਰਾਮ ਅਸੀਂ ਬਣਾਈ ਜਾਂਦੇ ਆ ਬੰਦਿਆਂ ਨੂੰ ਕਾਟੇ 'ਚ ਕੰਮ ਕਰੀ ਜਾਂਦੇ this is not right. This is not the path forward. It's true. Immigration ਦੀ ਜਦੋਂ ਅਸੀਂ ਗੱਲ ਕਰੀਦੀ ਆ ਕਈ immigration ਜਿਹੜੇ consultants ਆ ਉਹ ਵੀ ਨਕਲੀ ਹੁੰਦੇ ਆ Yes. They represent themselves as immigration consultants but they're not. No, they're not. A lot of these people are working out professional of a college. Scam artists. There are here colleges in Surrey where the person says that they're running a college but they're actually taking money from students and then misrepresenting themselves. ਮੈਂ ਤਾਂ ਸਾਫ ਟਰੱਕਿੰਗ ਦੇ ਵਿੱਚ ਦੇਖਿਆ ਬੰਦੇ LMI ਦੇ $50,000 ਪੇ ਕਰਦੇ ਕਿਸ ਦੀ ਬੇਸਮੈਂਟ ਦੇ ਵਿੱਚ ਰਹਿੰਦੇ ਉਹਨਾਂ ਦੀ ਰੋਟੀ ਖਾਂਦੇ ਆ ਉਹਨਾਂ ਦੇ ਚੋਂ ਕੱਟ ਕੇ ਉਹਨਾਂ ਨੂੰ ਜੇ ਬਾਕੀ ਹੁੰਦਾ ਆ ਇਹ ਗੱਲਾਂ ਅਸੀਂ always ਲੁਕਾਉਂਦੇ ਆ ਪਰ ਇਹ ਲੁਕਾਉਣੀਆਂ ਨਹੀਂ ਚਾਹੀਦੀਆਂ ਅਸੀਂ ਆਪਣੀ ਓਨ ਕਮਿਊਨਿਟੀ ਦਾ ਨੁਕਸਾਨ ਕਰਦੇ ਆ ਦੇਖੋ ਕਿੰਨਾ ਹਾਰਡ ਸਾਡੇ ਜਨਰੇਸ਼ਨ ਇੱਥੇ ਆ ਕੇ ਮਿਹਨਤ ਨਾਲ ਰਾਈਟ ਵੇ ਸਕਸੀਡ ਕੀਤਾ ਆ ਹੁਣ ਮੈਂ ਦੇਖਦਾ ਲੁੱਕ ਅਰਾਊਂਡ ਕਰਦਾ ਜਿਹੜੀ ਪਾਲਿਸੀਆਂ ਜਿਹੜੇ ਬਜਟ ਆ ਹੁਣ ਇਹਨਾਂ ਨੇ ਰਿਲੀਜ਼ ਕੀਤੇ it's going to hurt us tremendously ਜਿਹੜੀ ਹੁਣ ਸਾਰੀ ਬਿਜ਼ਨਸ ਮਾਪੇ ਨੇ ਆਪਣੇ ਨਿਆਣਿਆਂ ਲਈ ਬੱਚਿਆਂ ਲਈ ਨੈਕਸਟ ਲੈਵਲ ਤੇ ਜਾਣ ਲਈ it's being ripped out of there. Yeah, it's an expensive world right now. Yeah. ਜਦੋਂ ਅਸੀਂ fraud ਦੀ ਗੱਲ ਕਰੀਦੀ ਆ specifically I want to talk about immigration and consultants because I heard a story recently that there is colleges locally here run by apne and saying that they're immigration consultants and the students that come ਉਹਨਾਂ ਤੋਂ ਪੈਸੇ ਲੈ ਕੇ ਜਾ ਕਿਸੇ ਤੋਂ ਵੀ and they're doing it without a license but applying on behalf of the person in front of them which is not legal at all. Yeah. So these are the types of side businesses people are doing because the government is probably not at its best right now. Well, geez, yeah, government, who knows, maybe they created the mess and now they don't want to
see it exposed and they want to just, keep it quiet. There's a lot of issues, but this is not right. This is something that I would love to see more people get involved and fix, because it's modern day slavery. Yes. It is modern day slavery, and we're doing it at the expense of our own. That's true. People are working under the table. And I remember when I had a conversation with Pierre Polyev, he was talking about Blue Seal. And that's a great idea. ਜਿਹੜੀ Blue Seal, ਉਹਦੇ ਬਾਰੇ ਥੋੜਾ ਜਿਹਾ ਤੁਸੀਂ ਦੱਸ ਸਕਦੇ ਆ? Yeah, well, federal, but I follow the federals too. I supported Pierre, was on his leadership campaign team, and so he wants to create a program ਜਿਹੜੇ ਹੁਣ ਨਵੇਂ ਆਉਂਦੇ ਆ ਡਾਕਟਰ ਹੋਣ different area ਦੇ ਵਿੱਚ different skills and trades ਆ ਹੁਣ ਉਹਨਾਂ ਨੂੰ qualification ਹੈ ਨਹੀਂ ਆ ਇੱਥੇ ਜਿੱਦਾਂ with the way the procedures are here ਉਹ ਇੱਥੇ ਆ ਕੇ ਕੰਮ ਨਹੀਂ ਕਰ ਸਕਦੇ ਪਰ ਅਸੀਂ system ਬਣਾਈਏ right so some of the qualifications ਮੈਂ ਮੰਨਦਾ safety ਦੇ issue ਹੁੰਦੇ ਆ we can address that at the same time ਪਰ ਸਾਨੂੰ ਚਾਹੀਦੇ nurses and doctors ਹੁਣ ਤੁਸੀਂ ਦੇਖੋ health care ਜਦੋਂ ਡਾਕਟਰ ਹਸਪੀਟਲ 2 ਦਿਨ ਵਾਲੇ ਬੰਦ ਸੀ ਸਿਟੀ ਹੈਗਾ ਸੀ 18 ਆਵਰ ਜਿੱਥੇ ਮੇਰੀ ਰਾਈਡਿੰਗ ਹੈ ਲੈਂਗਲੀ ਦੇ ਵਿੱਚ 15 hours Abbotsford ਹੈਗਾ ਸੀ 16 hours ਹੁਣ ਜਦੋਂ even ਹੁਣ ਮੈਂ ਜਾਣਨਾ ਸੀ ਜਦੋਂ ਇਲੈਕਸ਼ਨ ਟਾਈਮ ਡੋਰ ਨੌਕਿੰਗ ਰਾਈਡਿੰਗ ਦੇ ਵਿੱਚ ਸਾਰੇ ਲੈਂਗਲੀ ਦੇ ਵਿੱਚ ਕਹਿੰਦੇ ਸੀ ਜੋ ਅਸੀਂ ਜਾਣੇ ਹਸਪੀਟਲ ਅੱਧੇ ਦੇ ਬੰਦੇ ਤਾਂ ਸਿਟੀ ਤੋਂ ਹੁੰਦੇ ਆ ਅਸੀਂ Abbotsford ਜਿਹੜੇ ਹੁਣ Alder Grove ਦੇ ਕਹਿੰਦੇ ਸੀ ਅਸੀਂ Abbotsford ਜਾਈਏ ਉੱਥੇ busy ਆ really it's just a mess of a hospital ਪਰ ਹੁਣ ਅਸੀਂ ਸਿਟੀ ਦੇ ਇੱਥੇ ਅਸੀਂ ਕਿੱਥੇ ਜਾਈਏ Harman, ਇਹ provincial ਆ ਜਾਂ federal ਜਿਹੜੇ hospitals ਹੁੰਦੇ ਆ provincial it's provincial ਸਾਰਾ ਜਿਹੜਾ ਨਹੀਂ ਹੈਗਾ hospitals health care ਦੇ ਵਿੱਚ ਹੈਗਾ provincial funding federal help ਕਰਦੀ ਹੈ with a little bit of the funding but management comes down to provincial government there's a little overlap but mostly it's provincial now you look at the last 7-8 years under the NDP I've never seen healthcare this bad this worse hospitals like in rural areas ਜਿੱਦਾਂ ਹੁਣ transportation ਵੀ affect ਕਰਦੀ healthcare ਤੇ ਜਿੱਦਾਂ ਅਸੀਂ ਨਹੀਂ ਇੱਥੇ rates ਅਸੀਂ ਸਿਟੀ ਦੇ ਵਿੱਚ ਦੇਖਦੇ ਹਾਂ okay it's not that far away ਪਰ ਤੁਸੀਂ ਸੋਚੋ ਤੁਸੀਂ ਪ੍ਰਿੰਸ ਜਾਰਜ ਦੇ ਵਿੱਚ ਰਹਿੰਦੇ ਹੋਣ ਕੂਟਨੀ ਲੇਕ 'ਚ ਰਹਿੰਦੇ ਹੋਣ Creston, Cranbrook ਉੱਥੇ ਜਾ ਕੇ ਦੇਖੋ ਉੱਥੇ ਹੁਣ ਨਵੀਆਂ ਰੋਡਾਂ ਇੱਕ ਦੋ ਹੈਗੀਆਂ ਆ ਪਰ ਪਿਛਲੀਆਂ ਰੋਡਾਂ ਉਹਨਾਂ ਨੇ ਬੰਦ ਕਰਤੀਆਂ ਸੋ ਪਹਿਲਾਂ ਸਾਰੇ ਰੈਜ਼ੀਡੈਂਟਾਂ ਨੂੰ ਕਿਹਾ ਸੀ ਅਸੀਂ ਨਵੀਂ ਰੋਡਾਂ ਪਾ ਕੇ ਤੁਹਾਡੀ ਬਾਟ ਕੱਟ ਹੋਊਗੀ ਤੁਸੀਂ ਹਸਪੀਟਲ ਕੁਇਕਰ ਜਾ ਸਕਦੇ ਫਿਰ ਜਦੋਂ ਉਹਨਾਂ ਨੇ ਓਲਡ ਰੂਟ ਬੰਦ ਕੀਤੀ ਜੋ ਮੈਂ ਪ੍ਰਿੰਸ ਜਾਰਜ ਕੁਨੈਲ ਦੇ ਵਿੱਚ ਸੀ ਉਹਨਾਂ ਦੀ ਰੂਟ ਹੈਗੀ ਸੀ ਯੂਜ਼ਲੀ 36 ਕਿਲੋਮੀਟਰ ਪਹਿਲਾਂ ਹਸਪੀਟਲ ਜਾਣ ਤੋਂ ਫਿਰ ਉਹਨਾਂ ਨੇ ਨਵਾਂ ਹਾਈਵੇ ਕੱਢ ਕੇ ਫਿਰ ਉਹਨਾਂ ਨੇ ਕਿਹਾ ਸੀ oh this is awesome it's only 12 kilometers right really short ਫਿਰ ਹੁਣ ਜਿਹੜਾ ਪੁਰਾਣਾ ਰੂਟ ਉਹਨਾਂ ਨੇ ਬੰਦ ਹੋ ਗਿਆ ਹੁਣ ਜਿੱਥੇ ਇੱਕ ਐਕਸੀਡੈਂਟ ਹੋ ਗਿਆ ਤਾਂ ਉਹਨਾਂ ਕੋਲ ਸੈਕੰਡਰੀ ਰੂਟ ਨਹੀਂ ਆ ਹੁਣ ਉਹਨਾਂ ਨੂੰ all the way around the mountain 57 ਕਿਲੋਮੀਟਰ ਬਣ ਗਏ so 40 minutes to the hospital ਨਾ 40 minutes ਦੇ ਵਿੱਚ ਲਾਈਫ ਐਂਡ ਡੈਥ ਸਿਚੁਏਸ਼ਨ ਆ ਨਾਲੇ ਫਿਰ ਉੱਥੇ ਪਹੁੰਚਣਾ ਤਾਂ ਉੱਥੇ ਵੀ ਹਸਪੀਟਲ ਜਾ ਕੇ ਕਿੰਨੇ ਘੰਟੇ ਵੇਟ ਕਰਨਾ ਪੈਣਾ ਇਸ ਕਰਕੇ ਉੱਥੇ ਵੀ ਹੁਣ ਡਾਕਟਰ ਬਹੁਤ ਘੱਟ ਹੋ ਗਏ ਆ actually Harman ਅਸੀਂ ਕਰਕੇ ਮੀਡੀਆ ਦੇ ਵਿੱਚ ਅਸੀਂ impartial ਹੁੰਦੇ ਆ so I can't say NDP conservative liberal but ਮੈਂ ਇੱਦਾਂ ਕਹੂੰਗੀ ਵੀ ਮੈਂ ਸਰੀ ਹਸਪੀਟਲ ਵਿੱਚ ਗਈ ਸੀ ਆਪ ਗਈ ਸੀ ਤੇ ਮੈਨੂੰ ਉੱਥੇ ਮੇਰੇ ਖਿਆਲ 14-15 ਘੰਟੇ ਲੱਗੇ ਤੇ at the end of it I was just exhausted and I think I healed myself but ਇੱਦਾਂ ਹੁੰਦਾ ਪਈ ਜਾ ਮੇਰਾ ਵੀ ਇੱਦਾਂ ਹੋਇਆ ਸੀ 2-3 ਵੀਕ ਪਿੱਛੇ ਮੇਰੀ ਪੈਟ ਦਾ ਥੋੜਾ ਹੋਇਆ ਸੀ I was like ਮੈਂ ਜਾਣਾ ਆ ਇੱਕ ਬੰਦਾ ਬਾਹਰ ਆਇਆ ਕਹਿੰਦਾ ਸੀ ਮੈਂ 8 ਘੰਟੇ ਵੇਟ ਕਰਕੇ ਮੇਰੀ ਪੈਟ ਤੱਕ ਮੈਂ ਤਾਂ ਘਰ ਚਲੇ ਮੈਂ ਕਿਹਾ you know what maybe ਘਰ ਜਾ ਕੇ ਆਰਾਮ ਕਰਦਾ maybe you'll get better that way ਜਿੱਦਾਂ ਅਸੀਂ ਹੁਣ ਹੱਸ ਰਿਹਾ ਕਰਕੇ ਮੇਰਾ ਗੁੱਠਾ ਦੁਖਦਾ ਸੀ ਕੋਈ ਪ੍ਰੋਬਲਮ ਸੀਗੀ ਤੁਹਾਡੀ ਟੂਹੀ ਸੀਗੀ ਦੁਖਦੀ ਪਰ ਇੱਕ ਗੱਲ ਹੁੰਦੀ ਵੈਰੀ ਸੀਰੀਅਸ ਟੌਪਿਕ ਐਕਚੁਅਲੀ ਕਿ ਜਿਹੜੇ ਜਾਂਦੇ ਆ ਵਿਚਾਰੇ ਉਹ ਜਾਂਦੇ ਹੈਲਪ ਲਈ ਤਾਂ ਉੱਥੇ ਬੈਠੇ ਵੇਟਿੰਗ ਰੂਮ ਦੇ ਵਿੱਚ ਮਰ ਜਾਂਦੇ ਨਾਲੇ ਇੱਕ ਵੀ ਚੀਜ਼ ਮੈਂ ਜਿੱਦਾਂ ਐਡਰੈਸ ਕਰਨਾ ਚਾਹੁੰਦਾ ਹੈ ਜਿੱਦਾਂ ਮੈਨੂੰ ਪਤਾ you're not partisan or anything but ਚੀਜ਼ ਹੈ ਜਦੋਂ NDP ਹੁਣ ਕਹਿੰਦੇ ਆ always right American style conservative ਲੈ ਕੇ ਆਉਣਾ ਚਾਹੁੰਦੇ ਹੈਲਥ ਕੇਅਰ ਮੈਨੂੰ ਤਾਂ ਬਹੁਤ ਹਾਸਾ ਆਉਂਦਾ ਇਹ ਆਪ ਇਹਨਾਂ ਨੇ ਅਮਰੀਕਨ ਸਟਾਈਲ ਹੈਲਥ ਕੇਅਰ already ਕਰਦੇ ਆ ਕੈਂਸਰ ਦੇ ਪੇਸ਼ੈਂਟ ਹੁਣ ਅਮਰੀਕਾ ਜਾਂਦੇ ਆ ਤੁਹਾਡੇ ਟੈਕਸ ਡਾਲਰ ਲੱਗਦੇ ਆ ਅਮਰੀਕਾ ਨੂੰ ਪੈਸੇ ਮਿਲਦੇ ਆ ਹੁਣ ਇਹ ਕਹਿੰਦੇ ਟੀਮ ਕੈਨੇਡਾ ਆ ਕਿ ਕੈਨੇਡਾ ਫਰਸਟ ਕਰਨਾ ਚਾਹੁੰਦੇ ਆ ਰਾਈਟ ਇਹਨਾਂ ਨੇ ਕੋਈ ਨਹੀਂ ਪ੍ਰੋਸੀਜਰ ਕੀਤਾ ਜਿਹਦਾ ਇੱਥੇ ਅਸੀਂ ਕਰੀਏ ਮੋਰ ਟ੍ਰੀਟਮੈਂਟ ਐਕਸਪੈਂਡ ਹੁਣ ਜਿਹੜੇ ਨਰਸਿਸ ਐਂਡ ਡਾਕਟਰ ਸੀ ਹੁਣ ਆਫਟਰ ਦ ਹੋਲ ਕੋਵਿਡ ਥਿੰਗ ਲਾਸਟ ਜੁਰਿਸਡਿਕਸ਼ਨ ਸੀ ਇਹਨਾਂ ਨੇ ਕਿਹਾ ਓਕੇ ਹੁਣ ਤੁਹਾਨੂੰ ਟੀਕੇ ਦੇ ਸ਼ਾਟ ਨਹੀਂ ਚਾਹੀਦੇ ਉਦੋਂ ਤੱਕ ਤਾਂ ਸਾਰੇ ਡਾਕਟਰ ਤਾਂ ਚਲ ਗਏ ਸੀ ਇਹਨਾਂ ਨੇ ਆਪ ਹੀ ਮੈਸ ਕ੍ਰੀਏਟ ਕੀਤਾ ਹੁਣ ਇਹ ਫਿਰ ਕਹਿੰਦੇ 4.1 ਕੱਟ ਅਸੀਂ ਕਦੀ ਨਹੀਂ ਉਹ ਕੱਟ ਕਰਨਾ ਚਾਹੁੰਦੇ ਅਸੀਂ ਤਾਂ ਹੈਲਥ ਕੇਅਰ ਦੇ ਵਿੱਚ ਐਕਸਪੈਂਡ ਕਰਨਾ ਚਾਹੁੰਦੇ ਹੁਣ ਤੁਸੀਂ ਦੇਖੋ ਫਰੇਜ਼ਰ ਵੈਲੀ ਦੇ ਵਿੱਚ 16 ਡਿਫਰੈਂਟ ਬੋਰਡ ਡਾਇਰੈਕਟਰ ਆ ਨਾ ਕਿੰਨੇ ਹਸਪੀਟਲ ਆ 6-7 16 different boards 507 position at every board ਤੇ
ਉਹਨਾਂ ਨੂੰ ਡਾਕਟਰਾਂ ਤੋਂ ਨਾ ਨਰਸਾਂ ਤੋਂ ਜ਼ਿਆਦਾ ਪੈਸੇ ਮਿਲਦੇ ਆ Yeah. ਹੁਣ ਤੁਸੀਂ ਦੇਖੋ breakdown ਕਰੋ 1000 employee ਹੋਣ Fraser Health ਦੇ ਵਿੱਚ Okay. 600 to 650 are bureaucratic administrative positions. So paperwork. Yeah, ਫਿਰ ਤੁਹਾਡੇ ਡਾਕਟਰ nurses just that small 35% So ਜੋ paperwork ਆਪਣਾ ਘਟਾ ਦੇਣ Yeah. ਉਹ positions ਘਟਾ ਦੇਣ we'd have a faster healthcare system. ਹੁਣ ਤੁਸੀਂ ਦੇਖੋ ਤੁਹਾਨੂੰ ਫਲਾਨਾ ਕਰਨਾ ਕਰਾਉਣਾ ਪੈਣਾ ਇਹ ਪਹਿਲਾਂ ਇਹ ਡਾਕਟਰ ਨੂੰ ਦੇਖੋ ਫਿਰ ਇਹ ਸਪੈਸ਼ਲਿਸਟ ਕੋ ਦੇਖੋ ਇੱਕ ਕੋ ਦੇਖੋ ਫਿਰ ਤੁਹਾਡਾ ਮਸੀ MRI ਹੁੰਦਾ ਆ Yes. ਪਹਿਲਾਂ ਹੁੰਦੀਆਂ ਸੀ MRI stations even ਤੁਸੀਂ ਪ੍ਰਾਈਵੇਟ ਜਾ ਸਕਦੇ ਹੋ ਜਾਂ ਤੁਹਾਡੀ ਮੈਡੀਕਲ ਕਵਰੇਜ ਹੈ ਤੁਸੀਂ ਉੱਥੇ ਜਾ ਕੇ you could get it faster Yeah. ਹੁਣ ਐਥਲੀਟ ਮੈਨੂੰ ਕਹਿੰਦੇ ਮੇਰੀ ਕੋਈ ਇੰਜਰੀ ਹੋਵੇ my career's gone I Yeah. can't even get through the process and get healed up to play the next year. That's true. Yeah, you have to wait a very long Very time. long time. A lot of kids, ਜਦੋਂ ਮੈਂ door knock ਕੀਤਾ ਸੀ ਇੱਕ ਮੁੰਡਾ ਸੀ grade 10 ਦੇ ਵਿੱਚ ਉਹਦੀ injury ਉਹਨੇ ਕਿਹਾ ਸੀ ਮੇਰੀ I'm lucky if I can play one in my senior year. Yeah. ਉਹਦੇ ਹੁਣ 2 ਸਾਲ ਤੱਕ ਗਏ ਜਦੋਂ ਕਾਲਜ ਰਿਕਰੂਟਮੈਂਟ ਬੰਦੇ ਆਉਂਦੇ ਤੁਹਾਨੂੰ ਦੇਖਣ Yeah. right it's a big part of their life ਉਹਨੇ ਕਹਿੰਦਾ ਸੀ ਮੈਂ ਆਪਣੇ 10 ਸਾਲ ਇਹ ਸਪੋਰਟ ਦੇ ਵਿੱਚ ਆਪਣੇ ਦਿਲ ਨਾਲ ਮਿਹਨਤ ਨਾ ਕੀਤਾ ਆ Yeah, and Really, Harman, yeah. ਜੇ ਕਿਸੇ ਨੂੰ ਬਿਮਾਰੀ ਹੋਵੇ ਤਾਂ ਉਹਨਾਂ ਨੂੰ ਅਪਾਇੰਟਮੈਂਟ ਨਹੀਂ ਮਿਲਦੀ ਹੈ ਕਿ 6-8 ਮਹੀਨੇ ਤੱਕ ਮੇਬੀ ਸਾਲ ਤੱਕ ਉਹ ਬਿਮਾਰੀ ਫੈਲ ਸਕਦੀ ਹੈ exactly it if could get worse Yeah, that's stage really 1 sad. stage 2 stage 3 it just progresses Yeah, it's so sad. So many things to talk about, so many things going on. ਇੱਕ important question ਤੁਹਾਨੂੰ ਪੁੱਛਣਾ ਸੀ ਹਾਊਸਿੰਗ ਬਾਰੇ ਹੁਣ ਅਸੀਂ ਸੋਚਦੇ ਪਏ ਇੱਕ ਦਿਨ ਸਾਡੇ ਕੋਲ ਘਰ ਹੋਊਗਾ ਹਰਮਨ ਮੈਨੂੰ ਦੱਸੋ will I get a house? well ਚੀਜ਼ ਆ ਜਿਹੜੀ ਪਾਲਿਸੀਆਂ ਆ ਹੁਣ ਦੇਖੋ ਪਹਿਲਾਂ ਕਹਿੰਦੇ ਸੀ ਹਾਊਸਿੰਗ ਦੇ ਪਰਮਿਟਿੰਗ ਸਾਰਾ ਕੁਝ ਫਾਸਟਰ ਕਰ ਦੇ 40 ਨਵੀਆਂ ਪੋਜੀਸ਼ਨ ਰਵੀ ਕਲੋਨ ਨੇ ਕਿਹਾ ਸੀ ਰਾਈਟ ਨੋਰਥ ਆਫ ਦੇ MLA ਨੇ ਉਹ 40 ਪੋਜੀਸ਼ਨ ਹੁਣ ਹੈਗੀ ਆ ਮੈਨੂੰ ਹੁਣ ਪਤਾ ਲੱਗਦਾ ਹੈ ਉਹਨਾਂ ਦੀ ਪੇ ਤਾਂ MLA ਤੋਂ ਵੀ ਜ਼ਿਆਦਾ ਆ $150,000 40 ਪੋਜੀਸ਼ਨ ਹੁਣ anything faster build ਹੁੰਦਾ no nothing ਹੁਣ ਜਿਹੜੀ ਪਾਲਿਸੀ ਹੁਣ ਕਾਰਬਨ ਟੈਕਸ 19% increase 3.3 cents a litre increase ਹੋਣਾ ਹੈ ਕਾਰਬਨ ਟੈਕਸ ਤੇ ਹੁਣ ਜਿਹੜਾ ਵੀ ਮਟੀਰੀਅਲ ਹੈਗਾ ਹੈ ਘਰਾਂ ਬਣਾਉਣ ਦਾ wood concrete gravel everything ਸਾਰਾ ਟਰੱਕ ਹੁੰਦਾ ਆ ਸਾਰਾ એનર્ਜੀ ਨਾਲ ਪ੍ਰੋਡਿਊਸ ਹੁੰਦਾ ਆ ਸੋ ਜੋ એનર્ਜੀ ਦਾ ਪ੍ਰੋਡਕਸ਼ਨ ਕਾਸਟ ਉਹ ਕੰਪਨੀਆਂ ਜਿਹੜੇ ਬਣਾਉਂਦੇ ਪ੍ਰੋਡਕਟ ਉੱਤੇ ਹੋਗਾ ਉਹਨਾਂ ਨੇ ਨਹੀਂ ਤਾਂ ਕਹਿਣਾ ਨਹੀਂ ਠੀਕ ਹੈ ਅਸੀਂ ਕਾਟੇਜ ਕਰ ਲੈਂਦੇ ਆ ਉਹਨਾਂ ਨੇ ਐਡ ਔਨ ਕਰਨੀ ਪ੍ਰਾਈਸ ਮਟੀਰੀਅਲ ਕਨਸਟੈਂਟਲੀ ਮੋਰ ਐਕਸਪੈਂਸਿਵ ਹੁੰਦੇ ਆ ਹੁਣ ਤੁਸੀਂ ਦੇਖੋ ਹਾਈਵੇ 1 ਜਿਹੜੀ ਜੌਬ ਆ ਹਾਂਜੀ ਹੁਣ ਉੱਤੇ ਹੋਰ ਪੈਸੇ ਦੇਣੇ ਪੈਣੇ ਆ ਪਟੋਲੋ ਬ੍ਰਿਜ ਉਹਦਾ ਕਾਸਟ ਡਬਲ ਹੋ ਗਿਆ ਆ ਮੈਸੀ ਟਨਲ ਹਜੇ ਤੱਕ ਤਾਂ ਕੁਛ ਲੱਗਦਾ ਵੀ ਨਹੀਂ ਟਨਲ ਜਿੱਦਾਂ ਉਹਦਾ ਵੀ ਕਾਸਟ ਡਬਲ ਹੋ ਗਿਆ ਆ every project is getting double in cost because ਇਹ ਗਵਰਨਮੈਂਟ ਸਾਰਿਆਂ ਨੂੰ ਅਪੀਜ਼ ਕਰਨਾ ਚਾਹੁੰਦੀ ਉੱਥੇ ਜਾ ਕੇ ਸ਼ਵਲਾਂ ਵਿੱਚ ਪਾ ਕੇ ਪਰ ਜੋ ਤੁਸੀਂ ਦੇਖਦੇ ਆ ਇੰਨੀ ਸਮਾਲ ਫੰਡਿੰਗ ਆ ਮੈਂ ਬਜਟ ਲਾਕਡਾਊਨ ਦੇ ਵਿੱਚ ਸੀ 3 ਘੰਟਿਆਂ ਲਈ before the budget was released ਮੈਂ ਪੀਟਰ ਮਿਲਬਰ ਕਲੇਅਰ ਰਟੇ ਸਾਨੂੰ ਇਹਨਾਂ ਨੇ ਟਾਸਕ ਕੀਤਾ ਸੀ ਬਜਟ ਨੂੰ ਤੁਸੀਂ ਜਾ ਕੇ read it all out get out all the information so we looked at that and I saw a lot of juggling of the prices in the construction 1 year one project's getting funded then this other one's got barely any funding. It's supposed to be completed in 2026. The next year gets some funding, but then you look at the total amount of funding and you're like, okay, the cost of the project was this amount and they only have funded this much, but with inflation, I know the cost should be this much. So I know that that project isn't going to be done on time. It's going to get delayed again. So what's the reason for that then? That all these this government doesn't know how to manage projects. They don't know how to do projects efficiently and on time. They've started a bunch of projects that creates a logistical nightmare for companies that are servicing them. They have all these projects that are constantly running. They have to move machines around project to project or they're letting machines sit without being utilized, which comes with a cost. Okay. The process, ਜਦੋਂ process ਦੇਖਦੇ ਆ ਕਿ ਕਿਹਨੂੰ ਅਸੀਂ permit ਦੇਣਾ ਜਾਂ ਕੁਝ ਵੀ ਇਦਾਂ ਦੀਆਂ ਚੀਜ਼ਾਂ ਕਰਨੀਆਂ who gets preference or is so there ਹੁਣ ਜਿਨ੍ਹਾਂ ਦਾ ਹੈਗਾ ਆ community benefits agreement PLA program ਪਰ ਹੁਣ ਕੰਪਨੀਆਂ ਨੂੰ ਵੀ ਪਤਾ ਲੱਗ ਗਿਆ ਕਿੱਦਾਂ ਇਹ plan circumvent ਕੀਤਾ ਹੁਣ ਹਾਈਵੇ 1 ਦੇ ਵਿੱਚ ਰਾਈਟ ਮੈਂ ਹੁਣ ਮਾਈਕ ਨਾਲ ਬਹੁਤ ਮਿਹਨਤ ਕੀਤੀ ਬਹੁਤ ਉਹਨੇ ਮਿਹਨਤਾਂ ਕੀਤੀਆਂ ਪਲੀਜ਼ ਮਾਈਕ ਜਿਹੜੇ 200 ਟਰੱਕਰ ਆ ਉਹਨਾਂ ਨੂੰ ਪੈਸੇ ਨਹੀਂ ਮਿਲੇ ਪਲੀਜ਼ ਉਹਨਾਂ ਨੂੰ ਦਵਾ ਦੇ ਪਰ ਉਹਨਾਂ ਕੋਲ ਪੈਸੇ ਹੀ ਨਹੀਂ ਇਸ ਕਰਕੇ ਹੁਣ ਇਹਨਾਂ ਨੇ ਇੱਕ ਕੰਪਨੀ ਨੂੰ ਹੈਗਾ ਆ ਹੁਣ ਉਹਨਾਂ ਦਾ ਪਤਾ ਨਹੀਂ ਕੀ ਫਾਈਨੈਂਸ਼ੀਅਲ ਸਿਚੁਏਸ਼ਨ ਹੈਗਾ ਆ ਪਰ ਹੁਣ ਮੈਨੂੰ ਇੱਕ ਚੀਜ਼ ਤਾਂ ਪਤਾ 200 ਟਰੱਕਰ ਆ ਉਹਨਾਂ ਨੂੰ ਪੇ ਨਹੀਂ ਮਿਲੀ ਅਕਤੂਬਰ ਤੋਂ ਕੰਟਰੈਕਟਰ ਵੀ ਹੈਗੇ ਸਬ ਕੰਟਰੈਕਟਰ ਮਸ਼ੀਨ ਵਾਲੇ ਗ੍ਰੈਵਲ ਪਿਟ ਵੀ ਹੈਗੀ ਆ ਡੰਪ ਸਾਈਟ ਵੀ ਹੈਗੇ ਆ ਹੁਣ ਇਹ ਪੈਸੇ ਕਿੱਥੇ ਆ ਬਜਟ ਦੇ ਵਿੱਚ ਨਹੀਂ ਇਹਦਾ ਇਸ਼ੂ ਹੋਇਆ ਪਰ ਮਿਲੇ ਨਹੀਂ ਹੈਗੇ
ਸੋ ਇਹਨਾਂ ਦੀ ਬਜਟ ਇਹਦੇ ਵਿੱਚ ਨੈਕਸਟ ਟਾਈਮ ਇਹ ਵੀ ਬਜਟ ਇਨਕਰੀਜ਼ ਹੋਣੀ ਆ ਹਾਈਵੇ 1 ਦੀ ਨਾ ਇਹਨਾਂ ਨੇ ਕਿਹਾ ਸੀ ਹੁਣ ਤੁਹਾਨੂੰ ਪਤਾ ਹਾਈਵੇ 1 ਤੁਸੀਂ ਜਾਣਦੇ ਕਿੰਨੇ ਸਾਲਾਂ ਲਈ ਉੱਦਾਂ ਹੋਇਆ 3 ਸਾਲ ਹੋ ਗਏ ਖਤਮ ਹੀ ਨਹੀਂ ਹੁੰਦਾ 3-4 ਸਾਲ ਹੋ ਗਏ ਆ that's right yeah 2031 ਪਰ ਤੁਸੀਂ 2031 ਦੇ ਵਿੱਚ ਦੇਖੋ I don't think this project will be done till 2034 oh my god 10 ਸਾਲਾਂ ਲਈ ਸੇਮ ਆਲਮੋਸਟ ਸਾਨੂੰ ਪੁੱਟ ਅਪ ਕਰਨਾ ਪੈਣਾ that is unacceptable ਤੁਸੀਂ ਦੇਖੋ ਅਸੀਂ ਜ਼ਿਆਦਾ ਸਾਡੀ ਲਿਵਿੰਗ ਐਕਸਪੈਂਸ ਆ ਜ਼ਿਆਦਾ ਹੈਗੇ ਆ ਸਰਵਿਸਿਜ਼ ਪਰ ਤੁਸੀਂ ਦੇਖੋ ਸਰਵਿਸ ਦੀ ਕੁਆਲਿਟੀ ਤਾਂ ਡਿਕਰੀਜ਼ ਹੋਈ ਜਾਂਦੀ ਆ that's right yeah thank you ਤੁਹਾਡਾ ਬਹੁਤ ਬਹੁਤ ਤੁਸੀਂ ਸਾਨੂੰ ਕਿੰਨੀ ਇਨਫੋਰਮੇਸ਼ਨ ਦਿੱਤੀ ਹੈ ਤਾਂ ਤੁਸੀਂ ਦਿਲੋਂ ਗੱਲਾਂ ਕੀਤੀਆਂ and you really helped us to understand about the conservative perspective so ਜੇ ਤੁਸੀਂ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਸਾਡੇ ਵਿਊਅਰਸ ਦੇਖ ਰਹੇ ਆ ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਤਾਂ ਤੁਸੀਂ ਦੇ ਸਕਦੇ ਹੋ ਮੈਂ ਬਸ ਕਹਿਣਾ ਚਾਹੁੰਦਾ ਹਾਂ ਤੁਹਾਨੂੰ ਪਤਾ ਜਿੱਦਾਂ ਅੱਜ ਦੀ ਹੁਣ ਜਿਹੜੀ ਨਿਊਜ਼ ਹੈਗੀ ਆ ਮੈਂ ਵੈਰੀ ਲੌਂਗ ਟਾਈਮ ਇਹ ਪਾਰਟੀ ਦੇ ਵਿੱਚ ਇਨਵੋਲਵਡ ਆ ਸਾਡੀ ਕਾਕਸ ਵੈਰੀ ਯੂਨਾਈਟਿਡ ਆ there's always going to be little rumblings ਪਰ ਚੀਜ਼ ਸਾਨੂੰ ਵੀ ਪਤਾ ਹੈ ਜਿਹੜੀ ਮੀਡੀਆ ਹੁਣ ਸਾਡੇ ਕੋਲ ਐਕਚੁਅਲੀ ਓਨੈਸਟ ਟਾਈਮ ਹੈਗਾ ਇਸ ਕਰਕੇ ਮੈਂ ਸੋਨੀਆ ਦੇ ਸ਼ੋਅ 'ਤੇ ਆਇਆ ਇਹਨੇ ਸਾਨੂੰ ਫੇਅਰ ਬ੍ਰੇਕ ਦੇਣੀ ਆ ਪਰ ਜਿਹੜੇ ਲੋਟ ਆਫ ਮੀਡੀਆ ਦੇ ਵਿੱਚ ਤੁਸੀਂ ਸੁਣਦੇ ਚੀਜ਼ਾਂ it's just a bunch of noise ਅਸੀਂ ਹੈਗੇ ਆ elected to do the represent our communities ਮੈਨੂੰ ਪਤਾ ਸਾਡੇ caucus every single day ਅਸੀਂ ਆਪਣੀ community ਦੇ ਵਿੱਚ ਆ we make time for everyone to get out there connect with them answer their questions and I'm telling you Conservative Party of BC we're a government in waiting Thank you very much ਮੇਰੇ ਖਿਆਲ ਕਈ ਵਾਰੀ ਲੋਕਾਂ ਨੂੰ ਇਨਫੋਰਮੇਸ਼ਨ ਨਹੀਂ ਹੁੰਦੀ ਹੈਗੀ ਪਰ ਤੁਸੀਂ ਅੱਜ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ so thank you so much thank you ਉਮੀਦ ਹੈ ਤੁਹਾਨੂੰ ਸਾਡੇ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਮੈਂ ਤੁਹਾਡੀ ਆਪਣੀ ਸੋਨੀਆ ਵੈਸਟ we'll see you again next time ਸਤਿ ਸ਼੍ਰੀ ਅਕਾਲ